पास कर देंगे दोबारे करेंगे खोल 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 के देखो ले भी मुंडिया की ना तेरा मनिंदर से की करदा पढ़दा सही था ही गया फोन पढ़दा रही पता कोई फोन ते ही ना लगे रही हूं ठीक है आ जा ताड़ी मार दो दब के मुंडे दिना दी भाई ले जाओ दे बहुत बहुत शुक्रिया मेहरबानी अच्छा एक होर है तेरह तेरह बाबे नानक वाला की आता नंबर ही घेंट है यार तेरह तेरह तुझी देख लो मैं वही कर दूंगा ठीक है एक है तेरह क्यासी जी चौरासी चौरासी तेरह चौरासी तेरह तेरह ऐसे चक लो हम जो देखी जाऊ चक लो रब का ना लैके पंद्रह साठ एक हो रह गया भी एक है क्या जी पंद्रह सतासी ठीक है जी आ ले लियो लिखे हुए तेरह तेरह पंद्रह सतासी बाकी तू बई दस दी अगे ठीक है जी कोई नहीं जरूर जरूर माड़ा जा गा लिए यार पहला निकलन की पई असं आए हैं हजे हरेक बंदा कहता पहला मेरा काम निबड़ जाए वो बेचारे तड़के दे खड़े हैं हूँ बाकी काम बाद कर जाना नहीं बई आजा भाई मार सोने के इंजीनियर सुखा दा बिना पुत बगाना लै जांदा खिच के पाले दे कंपीटीशन दा दौर होवे कदे सामने वाले बंदे नूं कमजोर नहीं समझना चाहिए पता नहीं केड़ा बंदा कदों किथे बाजी मार दे भाई ओए बेस कीबोर्ड बेस चड़ी जवानी मखना टके चमके बोरी पर पर खाते छने देसी घ्यो दी चोरी चढ़ते चंद्रे अड़िया के तो हाथ छुड़ावे ना मार सोने मार सोने कैंची रे डर सिक्का जावे मार सोने कैंची रे डर सिक्का जावे बजर वर्गिया दे हाथे शरीर संभाले दे पुत बगाना पुत बगाना लै जांदा है पुत बगाना लै जांदा है खिच के पाले दे कबड्डी का ही बड़ा सरूर कुड़े वो नशे पत्ते तो कर्म दी दता पहला दूर कुड़े वो सानू खेड कबड्डी का ही बड़ा सरूर कुड़े आए फकरां दी कृपा ये पिंड भगते वाड़े ते नी पुत बगाना वो पुत बगाना लै जांदा है के बाड़े ते पुत बगाना लै जांदा है के बाड़े ते हर सुनिया कैंची रेट सुक्का जावे अगला गीत
मां जी बेबे जाना नहीं प्लीज गाना सोडे वाला ला गाना सुन के चल जाओ की सोडे ले लाउन लगया वापस औड़ियां चले लेडीज दे नाल दी ताड़ी मारो टूर्नामेंट दे विच लेट हो जांदा यार टूर्नामेंट रात नु कर थोड़ा जिहा कदे पहला दिन दोन च कराया करो माड़ा जिहा सारा क्योंकि लेडीज लई औखा हो जांदा घर दा कामकार हो करना जिन्ने भी तुसी आए नो सानू सारयां नू सति श्री अकाल गीत बेबे वर्गियां लई गाउन लगया बजुर्गां लई नूहां बैठियां ने ससां भी बैठियां ने इधरले पासे वो ससा ताड़ी मारो जिन्हों की नूह बहुत ज्यादा चंगी आई है इतने नेरे च कड़ा पता लगता चाहे नूह मारी जाती हुई है ना हम वो कुड़िया ताड़ी मारो जिन्हों की भाई सस बहुत चंगी है कुड़िया की गिनती ज्यादा कुड़िया ने बेचारिया ने डर दिया ने मारती भी कलेशा नाल ही बैठी है फिर कलेश पाऊ मैं कितने चूंडियां पड़ती सी नहीं मेरे बारी ताड़ी नहीं मारी कहते पढ़ी लिखी मुटियार बाई जी पिंड दे विच व्याही जावे घर वाले दा सिर खा खा के शहर विच बसन लई मजबूर कर दिंदी है दोनों मियां बीवी शहर च रहिंदे ने महीने क बाद जदों कितें मुंडे दा दिल करदा कि भगवान ने बेबे नूं मिलाईए कहिंदी मैं नहीं जांदी कहिंदा क्यों नहीं जांदी कहिंदी जद मैं जावां पिंड तेरे बूहे वल भज्जी आउंदी है वे तेरी बेबे लिबड़ी तिबड़ी जी मैनूं गल घुट के जफी पा लैंदी है सारा कुछ लपेट दिंदी है बूहे दी स्मैल चार चार दिन नहीं जांदी मैं तेरे पिंड कहिंदी तां नहीं जांदी ओ मुंडा बड़ी सियाणी गल कहिंदा है क्योंकि मुंडा बापू सियाणा मेरे वर्गा ते कुड़ी भी कमली थोड़ी गया मैं सियाणी गया भी कुड़ी भी सियाणी इहदे वर्गी की कहिंदा है पैरां नूं हथ ला के कर सत्कार बजुर्गां दा नहीं किस्मत दे ना मिलदा कमलीए प्यार बजुर्गां दा आ जा लागे हाथ पैरां नूं लागे नी कर सतकार बजुर्गां दा किस्मत दे नाल मिलदा कमलीए प्यार बजुर्गां दा ओए कर्मां दे नाल मिलदा कमलीए प्यार बजुर्गां दा शहर दी पढ़ी लिखी मैं तेरे नाल ब्याही बस जीन पाण नहीं दिंदी जीन पाण नहीं दिंदी बस जीन पाण नहीं दिंदी पंजाबी सूट पवांदी तेरी बेबे लपड़ी ते पड़ी जी मैनूं गल नाल लाउंदी तेरी बेबे लपड़ी ते पड़ी जी मैनूं गल नाल लाउंदी कहिंदी सस जीन पाण नहीं दिंदी सूट पंजाबी पवांदी आ मैं इतने साड़ी बेबे सही है क्योंकि बाई जी जिदा का देश उदा का भेस होना चाहिए कुड़ी जी जीन पा के पिंड च निकलती है नाले का कुत्ते मगर पैंदे ने नाले न्याणे रौला पाते हैं आ गई पता नहीं की बुला आ गई अजकल दियां कुड़ियां खांदियां पींदियां कोई शहनी डैडिंग ते जोर है जीन पाई चंगी नहीं लगनी इसे करके कहना है नी की होया तू कुड़ी शहर दी है मैं ना फड़ मार कुड़ी नी तू की जाने बे समझे साडा पेंडू सगिया टाकड़ी नी एक बारी तां बह के आ सिर ते दुपट्टा लै के दुपट्टा लेके दुपट्टा इधरों सुई लाई होंगी कदम इधरों सुई लाई होंगी कदम गलती ना सिर ना टका जाए उधरों मां दियां धीआं बालां दे स्टाइल कदे चार इथों चक ले कदे चार इथों चक ले आपदे बाल पिछों कटाई जाणगियां मुंडे लै लै के फसाई जाणगियां इत्थे घुमोड़ा जा करके फलप्पी स्टाइल कहिंदे आ पिछे रबड़ जी चढ़ा के जिहड़ी पूछ जी हुंदी उहनूं की कहिंदे आ हांजी पोनी पोनी कहिंदे आ बई वाह बालों से फिर इन्ना कुछ लाइदियाँ कदम हेयर रिमोडिंग करा लिया कदम स्ट्रेटनर करा लिया कदम कोई शैंपू ला लिया कदम कुछ ला लिया कदम कुछ ला लिया मैं क्या बालों नाल इन्नी छेड़छाड़ करूंगे उदों ही पता लगना जदों पोनी झड़की तो कली घोनी रह जानी जदों सिर से बाल ही ना रहे फिर कर ली जलेबी जूड़ा कितों करेंगी नी तेरी झड़की जदों ये पोनी फिर सारे कहणगे नी कितों स्टाइल बनावेंगी ओ
ओए गंजा जा सर लेके किदा पार्लर जावे नी की होया तू कुड़ी शहर दी है मैं अपन मार कुड़े नी तू की जाने बेसमझे सड़क पे नू नी एक बारी ता बैगे आ सिर ते दुपट्टा लेके हाय काल जा ठार बुजुर्गां दा ओए किस्मत दे नल मिलदा कमलिए प्यार बुजुर्गां दा किस्मत दे नल मिलदा कमलिए बुजुर्गां दा ओए कर्मा दे नल मिलदा कमलिए प्यार बुजुर्गां दा ਕਹਿੰਦੀ ਇੱਕ ਗੱਲ ਉਹਦੀ ਮਾੜੀ ਵੇ ਗੋਹਾ ਸੜਵਾਉਂਦੀ ਆ ਬਾਈ ਇੱਥੋਂ ਪਤਾ ਲੱਗਦਾ ਸਾਰੇ ਭਾਦੋਂ ਦੇ ਪੱਟੇ ਸਾਧ ਹੁੰਦੇ ਇਹ ਕੰਮ ਤੋਂ ਡਰਦੀਆਂ ਪੈਦੀਆਂ ਸ਼ਹਿਰ ਨੂੰ ਉੱਥੇ ਮੀਆਂ ਬੀਬੀ ਦੋਨੋਂ ਹੁੰਦੇ ਆ ਨਾ ਕੋਈ ਰੋਕਣ ਵਾਲਾ ਤੇ ਨਾ ਕੋਈ ਟੋਕਣ ਵਾਲਾ ਜਦੋਂ ਮੀਆਂ ਬੀਬੀ ਦੋਨੋਂ ਹੋਣ ਫਿਰ ਮੇਰੇ ਵਰਗਾ ਮਾਤੜ ਭਾਂਡਾ ਡੀਨਾ ਨਾਲ ਮਜਾ ਦਿੰਦਾ ਕਹਿੰਦਾ ਕੋਈ ਗੱਲ ਨਹੀਂ ਭਗਵਾਨੇ ਤੂੰ ਬੱਚੇ ਚੁੱਪ ਕਰਾ ਲਾ ਮੈਂ ਭਾਂਡੇ ਮਾਜ ਲੈਣਾ ਰਲ ਮਿਲ ਕੇ ਡੰਗਾ ਲਾ ਲੈਂਦੇ ਆ ਪਿੰਡ 'ਚ ਨਹੀਂ ਪਿੰਡ 'ਚ ਬੰਦਾ ਕਦੇ ਦੁੱਖ ਦੇ ਸੁੱਖ ਦੇ ਘਰ ਵਾਲੀ ਨਾਲ ਹੱਥ ਵਟਾਵੇ ਆ ਨਾਲ ਦੇ ਮਿਹਣੇ ਮਾਰ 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 ਦਿੰਦੇ ਆ ਬਾਈ ਬਾਉਟੀ ਦੇ ਲੜ ਲੱਗ ਗਿਆ ਹੁਣ ਕਿੱਥੇ ਨਿਕਲਦਾ ਬੰਦਾ ਵਿਚਾਰਾ ਕੀ ਕਰੇ ਬਾਕੀ ਰਹਿ ਗਈ ਕੰਮ ਦੀ ਗੱਲ ਉਹ ਸਾਡੀ ਬੇਬੇ ਨੇ ਬੜਾ ਕੰਮ ਕੀਤਾ ਕਹਿੰਦੀ ਮੇਰੀ ਨੂੰ ਇੰਨਾ ਕੰਮ ਕਰੇ ਤਾਂ ਸਵਾਦ ਆਉਂਦਾ ਸਿਆਣਿਆਂ ਦੀ ਕਹਾਵਤ ਹੈ ਨੀ ਘਰ ਦਾ ਕਰਦੀ ਕੰਮ ਕਦੇ ਕੋਈ ਨਹੀਂ ਕਹਾਉਂਦੀ ਗੋਲੀ ਹੋ ਜਾਂਦੀ ਹੈ ਜਮਾ ਪਾਰ ਪੂਰੀ ਦੀ ਕਲਮ ਫਤਰ ਦੀ ਗੋਲੀ ਬਸ ਹਾਂਜੀ ਹਾਂਜੀ ਕਹਿ ਕੇ ਆ ਸਿਰ ਤੇ ਦੁਪੱਟਾ ਲੈ ਕੇ ਨੀ ਕਾਲ ਜਾ ਠਾਰ ਬਜ਼ੁਰਗਾਂ ਦਾ ਹੋਈ ਕਿਸਮਤ ਦੇ ਨਾਲ ਮਿਲਦਾ ਕਮਲੀਏ ਕਰਮਾ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ ਹੋਈ ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ ਤੇਰੀ ਫਿਕਰ ਬੜੀ ਤਪੜੀ ਸੀ ਮੈਨੂੰ ਗੱਲ ਨਾਲ ਲਾਗਿਆ ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ ਤੇਰੀ ਫਿਕਰ ਬੜੀ ਤਪੜੀ ਸੀ ਮੈਨੂੰ ਗੱਲ ਨਾਲ ਲਾਗਿਆ ਕਰਮਾ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਲਾਉਣਾ ਸਾਰੇ ਲਾ ਕੇ ਜਾਊ ਸਾਰੇ ਇੱਕ ਦੂਜੇ ਤੋਂ ਸੁਣ ਲਓ ਪਹਿਲਾਂ ਪਹਿਲਾਂ ਤੁਸੀਂ ਰੌਲਾ ਪਾ ਲਓ ਹੁਣ ਸੁਣਦਾ ਤਾਂ ਹੈ ਨਹੀਂ ਕਿਸੇ ਦਾ ਠੀਕ ਹੈ ਜਦੋਂ ਖੜਕਾ ਹੁੰਦਾ ਹੁੰਦਾ ਨਾ ਇੱਧਰ ਢੋਲ 'ਚ ਬੰਦਾ ਸਾਡੇ ਕੰਨ 'ਚ ਕਰਦਾ ਤਾਂ ਉਦੋਂ ਅਸੀਂ ਵਿਆਹ ਬੂਹਾਂ 'ਚ ਹੀ ਕਰੇ ਨੇ ਹਾਂਜੀ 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 ਫਿਰ ਮੈਂ ਇੱਦਾਂ ਹੀ ਕਰੂੰਗਾ ਹੁਣ ਸਮਝ ਤਾਂ ਕੁਛ ਆਉਂਦੀ ਨਹੀਂ ਸਾਰੇ ਗਾਣੇ ਲਾ ਕੇ ਜਾਊਂ ਪਹਿਲਾਂ ਮੈਨੂੰ ਮਾੜਾ ਜਿਹਾ ਬਣਾ ਲੈਣ ਦੇ ਵੀਰ ਬਣ ਕੇ ਆ ਜਾ ਨੂੰ ਸੱਸ ਦੀ ਜਦੋਂ ਮਾੜੀ ਮੋਟੀ ਨੋਕ ਝੁੱਕ ਹੁੰਦੀ ਹੈ ਪੰਗਾ ਤੁਸੀਂ ਵਿਆਹੇ ਹੈ ਨਹੀਂ ਤੁਹਾਨੂੰ ਤਾਂ ਗਾਣਾ ਚੰਗਾ ਨਹੀਂ ਲੱਗਦਾ ਹੈ ਮੈਨੂੰ ਪਤਾ ਜਿਨ੍ਹਾਂ ਦਾ ਵਿਆਹ ਹੋਇਆ ਉਹਨਾਂ ਵਾਸਤੇ ਤਾਂ ਸਤਸੰਗ ਵਰਗਾ ਲੱਗਦਾ ਵੀ ਆਹ ਕੰਮ ਵਧੀਆ ਵੀ ਠੀਕ ਆ ਸ਼ਾਇਦ ਕੀ ਆ ਬੇਬੇ ਸੁਣ ਕੇ ਮਾੜਾ ਮੋਟਾ ਸੁਧਰ ਜੇ ਕਹਿੰਦੇ ਨੂੰ ਸੱਸ ਦੀ ਜਦੋਂ ਲੜਾਈ ਹੁੰਦੀ ਹੈ ਪੰਗਾ ਹਮੇਸ਼ਾ ਜੈਂਟਸ ਨੂੰ ਪੈਂਦਾ ਬੰਦਾ ਵਿਚਾਰਾ ਨਾ ਘਰ ਵਾਲੀ ਦੇ ਪੱਖ 'ਚ ਬੋਲਣ ਜੋਗਾ ਨਾ ਬੇਬੇ ਦੇ ਪੱਖ 'ਚ ਬੋਲਣ ਜੋਗਾ ਜੇ ਕਿਤੇ ਮਾਂ ਦੀ ਹਾਂ 'ਚ ਹਾਂ ਮਿਲਾਉਂਦਾ ਤਾਂ ਘਰ ਵਾਲੀ ਕਹਿੰਦੀ ਆ ਵੀ ਹੋਇਆ ਫਿਰੇ ਮਾਂ ਵੱਲ ਦਾ ਕਦੇ ਸੁਣਦਾ ਨਹੀਂ ਬਹਿ ਕੇ ਗੱਲ ਮੇਰੀ ਤੇ ਜੇਕਰ ਕਦੇ ਦੁੱਖ ਦੇ ਸੁੱਖ ਦੇ ਮਾੜਾ ਮੋਟਾ ਬੇਬੇ ਨੂੰ ਕਹਿ ਦੇ ਵੀ ਮਾਂ ਤੂੰ ਚੁੱਪ ਕਰ ਜਾ ਫਿਰ ਬੇਬੇ ਚਾਰੇ ਚੱਕ ਕੇ ਪੈਂਦੀ ਆ ਹੁਣ ਇਹ ਮਾਂ ਗਈ ਪੁੱਤ ਭੁੱਲ ਗਿਆ ਪੋਤਰੇ ਤੋਂ ਉੱਤੇ ਲੱਗਦਾ ਪਹਿਲਾਂ ਮੁੰਡਾ ਸਾਡਾ ਸੀ ਹੁਣ ਕਿਸੇ ਦਾ ਹੋਰ ਹੋ ਗਿਆ ਸੋ ਨਿੱਕੀ ਨਿੱਕੀ ਨੋਕ ਸੁੱਖ ਦੇ ਨਾਲ ਜ਼ਿੰਦਗੀ ਲੰਘਦੀ ਜਾਂਦੀ ਆ ਸਿਆਣੇ ਕਹਿੰਦੇ ਨੇ ਜਿਹੜੇ ਘਰ ਦੇ ਵਿੱਚ ਚਾਰ ਭਾਂਡੇ ਨੇ ਆਪਸ ਮੇਂ ਖੜਕਦੇ ਵੀ ਹੁੰਦੇ ਨੇ ਪਰ ਉਹਨਾਂ ਦੀ ਆਵਾਜ਼ ਕੰਧ ਤੋਂ ਬਾਹਰ ਨਹੀਂ ਜਾਣੀ ਚਾਹੀਦੀ ਬੋਲੋ ਕਰੋ ਫਿਰ ਇੱਕੋ ਜਿਹੀ ਆਹੀ ਦੁਨੀਆਦਾਰੀ ਹੈ ਮੰਦਰਾਂ ਮਸਜਿਦਾਂ ਗੁਰਦੁਆਰਿਆਂ 'ਚ ਜਿੰਨਾ ਮਰਜ਼ੀ ਤੁਰੇ ਫਿਰੋ ਮਾਂ ਦੇ ਪੁੱਤੋ ਪਰ ਘਰੇ ਬੇਬੇ ਬਾਪੂ ਦਾ ਖਿਆਲ ਰੱਖਿਆ ਕਰੋ ਉਹਨਾਂ ਦਾ ਸੋਚਿਆ ਕਰੋ ਨਸ਼ਾ ਪੱਤਾ ਕਰਨ ਤੋਂ ਪਹਿਲਾਂ ਕਿਸੇ ਬੁਰਾ ਕੰਮ ਕਰਨ ਤੋਂ ਪਹਿਲਾਂ ਲੜਾਈਆਂ ਝਗੜੇ ਕਰਨ ਤੋਂ ਪਹਿਲਾਂ ਗਾਣੇ ਗਾਉਣ ਤੋਂ ਜਿਹੜੇ ਉਹ ਸੁਣਨ ਵਾਲਿਆ ਮੈਂ ਮਾਰ ਦੂੰ ਮੈਂ ਫਲਾਨਾ ਕਰ ਦੂੰ ਉਹ ਕਰ ਦੂੰ ਐਂ ਕਰ ਦੂੰ ਫੁਕਰੇ ਭਣੇ ਬਣਨ ਤੋਂ ਪਹਿਲਾਂ ਇੱਕ ਵਾਰੀ ਆਪਦੀ ਮਾਂ ਬਾਰੇ ਜ਼ਰੂਰ ਸੋਚੋ ਜਿਹਨੇ ਤੁਹਾਨੂੰ ਜੰਮਿਆ ਜਿਹਨੇ ਪਾਲਿਆ ਜਿਹਨੇ ਪੋਸਿਆ ਵੀ ਜੇਕਰ ਮੇਰੇ ਕਰਕੇ ਉਹਦੀ ਅੱਖ 'ਚੋਂ ਹੰਝੂ ਆ ਗਿਆ ਤਾਂ ਤੁਹਾਡੇ ਵਰਗਾ ਬਦਨਸੀਬ ਕੋਈ ਨਹੀਂ ਹੋਊਗਾ ਇੱਕ ਬੇਬੇ ਬਾਪੂ ਦੇ ਨਾਂ ਦੀ ਕਿਤਾਬ ਕੇ ਦਾੜੀ ਮਾਰ ਪਲੀਜ਼ ਗੀਤ ਤੁਹਾਡੀ ਨਜ਼ਰ ਕਰਨ ਲੱਗਿਆ ਅਗਲਾ ਪਹਿਲਾਂ ਹੀ ਲਾ ਦੇ ਡਾਂਗਾਂ ਖੜਕਦੀਆਂ
ਆਪਣੇ ਕੁੱਤਿਆਂ ਵਾਂਗੂ ਭੌਂਕੀ ਇਹਨਾਂ ਨੂੰ ਸੁਣ ਲਿਆ ਕਰੋ ਵੀ ਇੱਦਾਂ ਦੇ ਗੀਤ ਨਾ ਸੁਣਿਆ ਕਰੋ ਫਿਰ ਕਹਿੰਦੇ ਕਲਾਕਾਰ ਮਾੜਾ ਗਾਉਂਦੇ ਆ ਸੁਣਦੇ ਨਹੀਂ ਚੱਜ ਦਾ ਗਾਣਾ ਤਾਂ ਕੋਈ ਗੀਤ ਕੜੀ ਨਜ਼ਰ ਕਰਨ ਲੱਗਿਆ ਯਾਰ ਜਾਂ ਤਾਂ ਮੈਨੂੰ ਆਪਦੇ ਢੰਗ ਨਾਲ ਗਾ ਲੈਣ ਦੇ ਨਹੀਂ ਫਿਰ ਮੈਂ ਵੀ ਕਲਾਕਾਰਾਂ ਵਾਂਗੂ ਦੇਹ ਤੇਰੇ ਦੀ ਲੈ ਤੇਰੇ ਦੀ ਦੱਬੀ ਜਾਣਾ ਤੁਹਾਡੀ ਗੱਲ ਨਹੀਂ ਸੁਣਨੀ ਥੋੜ੍ਹਾ ਜਿਹਾ ਕਰ ਲੈਣ ਦੇ ਯਾਰ ਤੁਹਾਡੇ ਨਾਲ ਗੱਲ ਕਰਦਾ ਪਿਆ ਬੈਜ ਕਹਿੰਦਾ ਤੁਸੀਂ ਛੋਟੇ ਕਰਕੇ ਕਲਾਕਾਰ ਆ ਛੋਟੇ ਕਰਕੇ ਸਾਰਾ ਤਾਮ ਜਾਮ ਹੈ ਜੇ ਕਲਾਕਾਰ ਲੋਕ ਨਾ ਹੋਣ ਤਾਂ ਕੁਛ ਵੀ ਨਹੀਂ ਦੁਨੀਆਦਾਰੀ ਸੋ ਕਲਾਕਾਰਾਂ ਨੂੰ ਫਨਕਾਰਾਂ ਨੂੰ ਸਰਕਾਰਾਂ ਨੂੰ ਬਣਾਉਣ ਵਾਲੇ ਤੁਸੀਂ ਲੋਕੋ ਪਰਮਾਤਮਾ ਚੜ੍ਹਦੀ ਗੱਲ 'ਚ ਰੱਖੇ ਸੋ ਗੀਤ ਤੁਹਾਡੀ ਨਜ਼ਰ ਕਰਨ ਲੱਗਿਆ 3600 ਫੋੜ ਲਾ ਦੇਣਾ ਲੈ ਵੀ ਪੰਜ ਚਾਰ ਮੈਂ ਹੁਣ ਇਹ ਜੇ ਲਾ ਦੇਣਾ ਫਿਰ ਤੁਸੀਂ ਮਾੜਾ ਜਾਂਦੇ ਥੋੜ੍ਹਾ ਜਿਹੜਾ ਹੈਗਾ ਐਨਰਜੀ ਜੀ ਨਿਕਲ ਜਾਣੀ ਆ ਫਿਰ ਥੋੜ੍ਹੀ ਜਿਹੀ ਆ ਜਾ ਵੀ
ਚੰਡੀਗੜ੍ਹ ਧੀਰ ਦੀ ਕਲਾ ਤੂੰ ਤੈਨੂੰ ਸਹਿ ਰਿਹਾ ਜੀ ਟਾਈਮ ਕੱਢ ਜਦੋਂ ਹੁਣ ਜੱਟ ਲੜਦੇ
ਡਾਂਗਾ ਖੜਕਦੀਆਂ ਬਾਈਆਂ ਦੀ ਫਰਮਾਇਸ਼ ਸੀ ਉਹ ਵੀ ਗੀਤ ਲਾਉਣੇ ਆ ਉਸ ਤੋਂ ਬਾਅਦ ਅਗਲੀਆਂ ਫਰਮਾਇਸ਼ਾਂ ਥੋੜੀਆਂ ਪੂਰੀਆਂ ਕਰਦੇ ਹਾਂ ਸੋ ਗੀਤ ਕੱਲ੍ਹ ਅਸੀਂ ਗਾਣਾ ਸ਼ੂਟ ਕਰਦੇ ਸੀ ਮਰਿੰਡੇ ਦਾ ਨਾਲ ਹੀ ਪਿੰਡ ਕਾਈਨੋਰ ਕਿਉਂਕਿ ਸਾਰੇ ਜਦੋਂ ਗਾਣੇ ਗੁਣੇ ਦੀ ਸ਼ੂਟਿੰਗ ਕਰਨ ਆਉਂਦੇ ਇੱਧਰ ਹੀ ਆਉਂਦੇ ਆ ਤੁਹਾਡੇ ਪਿੰਡ ਤੁਸੀਂ ਪਿਆਰ ਜ਼ਿਆਦਾ ਕਰਦੇ ਹੋ ਜਾਂਦੇ ਵੱਸਦੇ ਰਹੋ ਉੱਥੇ ਬੜਾ ਸੋਹਣਾ ਗੀਤ ਹੈ ਭਗਤ ਸਿੰਘ ਗੀਤ ਜਿਹੜਾ ਕਿ 23 ਮਾਰਚ ਨੂੰ ਰਿਲੀਜ਼ ਹੋਣ ਜਾ ਰਿਹਾ ਨਵਾਂ ਗੀਤ ਇਹ ਗਾਣੇ ਤੋਂ ਬਾਅਦ ਸੁਣਾ ਕੇ ਜਾਣਾ ਤੁਹਾਨੂੰ ਔਰ ਪਵਨ ਸਾਡਾ ਵੀਰ ਪਵਨ ਕਿੱਥੇ ਖੜਾ ਬੜੀ ਸੋਹਣੀ ਕੱਲ੍ਹ ਮੁੰਡੇ ਨੇ ਪੱਗ ਬੰਨੀ ਮੇਰੇ ਪੱਗਾਂ ਵੀ ਬੰਨਦਾ ਫੋਟੋਆਂ ਵੀ ਖਿੱਚਦਾ ਅਤੇ ਮੁੱਛਾਂ ਵੀ ਖੜਾਉਂਦਾ ਨਾਲ ਨਾਲ ਮੁੱਛ ਠੀਕ ਕਰਨ ਵਾਲੀ ਹੋ ਗਈ ਹੁਣ ਬੜੀ ਸੋਹਣੀ ਥੈਂਕ ਯੂ ਜਿਉਂਦਾ ਬਸਦਾ ਰਹਿ ਮਲਕੀ ਇਸੇ ਵੀ ਆਇਆ ਕੱਲ੍ਹ ਹੀ ਆ ਸੋ ਆ ਜਾਓ ਬਾਈ ਤੁਹਾਡੀ ਫਰਮਾਇਸ਼ ਲੁਕੜ ਕੇ ਦੇਣੀ ਦੇਣੀ ਦੇਖੀ ਡਾਂਗਾ ਖੜੇ ਆ ਜਾ ਜਸਵੀਰ ਨੀ ਤਦ ਪਰ ਨਾਲੇ ਆਊਗਾ
जगी दे बई दे बब्बू बई दे मुछा में फोटो देखिया मैं क्या खड़िया कर करके लाइया बजा रौनक अगे कर करके सुगीत नवी नवी जदों कहते मुछ आ बड़ा स्वाद आता गेड़ा देने का इतने हथ रहा दे गेड़े ते गेड़ा दे गेड़े ते गेड़ा ते अजकल दे न्याणियां नूं मैं कहना ना कि हिसाब नाल गेड़ा दया करो अजकल दियां कमजोर होंदियां टुट के हथ दी रह जांदियां क्योंकि घिओ तुसीं खांदे नहीं घिओ ते तुसीं लाउंदे नहीं खुशकी मारी पई है इह कड़ा पुराणियां बापू वालियां भी भावें नींबू खड़ा लो जवानी दे पैर विच पैर खरी है जरा तां ज्यादा एड्डी मुछ बनाउण ते तां बड़ा टाइम लगदा मैं थोड़ा जिहा चिर रखदा फिर मैं कहिंदा जां चक जां रहिण दे बणदी नहीं एक गीत कहते पिछे वो एक बई ने गाया सी कहिंदा भी मुछ ते मशूक रखनी फलाना मैं क्या उन्हूं कहना भी दोनों चीज़ां औखियां ने रखनियां मुछ भी ते मशूक भी ठीक है ऐ होना चाहिए भाई रखे दोनों चीज़ां बड़िया औखियां सामभनिया सो गीत है मुछ ते आ जा भी उम्र जदों बई जी कहिंदे 40-45 साल दे नेड़े हो जे हुण तक आपां गाणे तुहाडे लई लाया एक बापूआं वास्ते गाणा लाउण लग्गे सुण लिओ बापू वाला भी ठीक है
ਬਾਪੂਆਂ ਦੇ ਨਾਂ ਦੀ ਤਾੜੀ ਮਾਰਦੇ ਜਾਂ ਪਰਮਾਤਮਾ ਚੜ੍ਹਦੀ ਅਗਲਾ ਤੇ ਰੱਖੇ ਹੱਸਦੇ, ਕਿਉਂਕਿ ਜੇ ਬਾਪੂ ਵਰਗਿਆਂ ਨੇ ਖੇਤੀਆਂ ਕਰ ਕਰ ਪਾਲੇ ਆ ਪੋਸੇ ਆ ਫਿਰ ਇੱਥੋਂ ਤੱਕ ਪਹੁੰਚੇ ਆ। ਗੀਤ ਉਮਰ ਹੋ ਜੇ ਬਾਈ ਜੀ 40-45 ਸਾਲ ਦੇ ਨੇੜੇ, ਦਾੜੀ ਦੇ ਵਿੱਚ ਕਾਲਿਆਂ ਦੀ ਜਗ੍ਹਾ ਚਿੱਟਿਆਂ ਦੀ ਗਿਣਤੀ ਵਧਣੀ ਸ਼ੁਰੂ ਹੋ ਜੇ, ਕਦੇ ਇੱਕ ਆ ਗਿਆ, ਕਦੇ ਦੋ ਆ ਗਿਆ, ਕਦੇ ਤਿੰਨ ਆ ਗਏ, ਕਦੇ ਚਾਰ ਆ ਗਏ, ਘਰ ਵਾਲੀ ਥੋੜ੍ਹੀ ਜਿਹੀ ਜਵਾਨ ਪਈ ਹੋਵੇ, ਨਿੱਤ ਸੂਟ ਬਦਲ ਕੇ ਪਾਉਂਦੀ ਹੋਵੇ, ਨਾਲ ਦੀਆਂ ਫਿਰ ਪਤਾ ਕੀ ਕਹਿੰਦੀਆਂ, ਨਾ ਭੈਣੇ ਤੇਰੇ ਨਾਲ ਜਾਂਦਾ ਚੰਗਾ ਨਹੀਂ ਲੱਗਦਾ, ਤੂੰ ਕਿੱਥੇ ਤੇ ਉਹ ਸਿੱਖੀ ਸਿਖਾਈ ਆ ਕੇ ਘਰੇ ਕੀ ਕਹਿੰਦੀ ਆ, ਕਾਲੇ ਦੇ ਬਾਪੂ ਗੱਲ ਇੱਦਾਂ, ਕਹਿੰਦਾ ਛੇਤੀ ਬੋਲ, ਮੇਰੇ ਕੋਲ ਟਾਈਮ ਹੈ ਨਹੀਂ। ਕਹਿੰਦੀ ਜਦੋਂ ਵੀ ਪੈਣਾ ਟੁੱਟ ਪੈਣਾ ਵੱਢ ਖਾਣ ਨੂੰ ਕੋਈ ਪੈਣਾ, ਕਦੇ ਮਾੜਾ ਮੋਟਾ ਪਿਆਰ ਨਾਲ ਗੱਲ ਕਰਿਆ ਕਰ। ਉਹ ਵਿਚਾਰਾ ਕਬੀਲਦਾਰੀ ਜੁੜ ਜਾ ਹੋਇਆ, ਖੇਤੀ ਦੇ ਧੰਦੇ ਜੁੜ ਜਾ, ਉਹ ਕੀ ਕਹਿੰਦੀ ਆ ਤੇ ਅੱਗੋਂ ਕੀ ਜਵਾਬ ਦਿੰਦਾ, ਲਓ ਜੀ ਸੁਣ ਕੇ ਜਰਾ। ਜਦੋਂ ਦਾੜੀ ਚ ਚਿੱਟੇ ਆਉਂਦੇ ਆ, ਪਹਿਲਾਂ ਇੱਕ ਅੱਧਾ ਆਉਂਦਾ ਬੰਦਾ, ਹਰੇਕ ਬੰਦੇ ਦੀ ਆਪਦੀ ਆਪਦੀ, ਕੋਈ ਕਹਿੰਦਾ ਬਾਈ ਪੱਟੀ ਨਾ, ਕੋਈ ਕਹਿੰਦਾ ਬਾਈ ਕੱਟੀ ਨਾ, ਕੋਈ ਕਹਿੰਦਾ ਬਾਈ ਐਂ ਨਾ ਕਰੀ, ਕੋਈ ਕਹਿੰਦਾ ਬਾਈ ਐਂ ਨਾ ਕਰੀ। ਮੈਂ ਕਿਹਾ ਜਦੋਂ ਆਉਣੇ ਆ ਮਿੱਤਰਾ ਤਾਂ ਆਉਣੇ ਹੀ ਆਉਣੇ ਆ, ਉਹ ਨਹੀਂ ਰੁਕਦੇ ਰੱਖਦੇ। ਫਿਰ ਦੋ ਤਰੀਕੇ ਹੁੰਦੇ ਆ, ਕਈ ਬੰਦੇ ਕੱਢ ਕੇ ਸਾਰ ਲੈਂਦੇ ਆ, ਉਹ ਤੋਂ ਬਾਅਦ ਜਦੋਂ ਆਪਣਾ ਕੰਮ ਹੋ ਜਾਂਦਾ ਪੂਰਾ ਠੀਕ, ਤੇ ਜਾਂ ਤਾਂ ਫਿਰ ਬੁਰਸ਼ ਹੈ ਜਾਂ ਫਿਰ ਰੜਾ, ਤੇ ਜਾਂ ਫਿਰ ਸਿਲੰਡਰ ਕਰ ਲਏ ਵੀ ਜੋ ਆਉਂਦੇ ਆ ਠੀਕ ਹੈ, ਖੁੱਲੀ ਰਹਿਣਾ ਜਿੱਦਾਂ ਨਹੀਂ ਹੈ। ਕੀ ਕਹਿੰਦਾ ਉਹ ਬੇਚਾਰਾ, ਇਹ ਬੜੀ ਕਮਾਈ ਔਖੀ ਹੈ, ਖੇਤੀ ਦਾ ਕੰਮ ਕੋਈ ਖੇਲ ਨਹੀਂ, ਨੀ ਤੂੰ ਦਾੜੀ ਦੀ ਗੱਲ ਕਰਦੀ, ਸਾਡੇ ਕੋਲ ਮਰਨ ਦਾ ਵੇਲ ਨਹੀਂ, ਨੀ ਤੂੰ ਟੌਰਾਂ ਦੀ ਗੱਲ ਕਰਦੀ, ਸਾਡੇ ਕੋਲ ਮਰਨ ਦਾ ਵੇਲ ਨਹੀਂ। ਕਦੇ ਜਾਂਦਾ ਵਿਗੜ ਟਰੈਕਟਰ ਨੀ, ਕਦੇ ਬਿਜਲੀ ਲੱਗਦਾ ਕੱਟ ਕੁੜੇ, ਮੈਨੂੰ ਸਮਝ ਨੀ ਆਉਂਦੀ ਰੱਬ ਜੀ ਨੇ ਕਿਉਂ ਪੈਦਾ ਕੀਤਾ ਜੱਟ ਕੁੜੇ। ਕਦੇ ਜਾਂਦਾ ਵਿਗੜ ਟਰੈਕਟਰ ਨੀ, ਕਦੇ ਬਿਜਲੀ ਲੱਗਦਾ ਕੱਟ ਕੁੜੇ, ਮੈਨੂੰ ਸਮਝ ਨੀ ਆਉਂਦੀ ਰੱਬ ਜੀ ਨੇ ਕਿਉਂ ਪੈਦਾ ਕੀਤਾ ਜੱਟ ਕੁੜੇ। ਸਾਡੀ ਜ਼ਿੰਦਗੀ ਨਾਲੋਂ ਮਾੜੀ ਤਾਂ ਹੋਣੀ, ਬਿੱਲੋ ਹੁਣ ਜੇਲ ਨਹੀਂ, ਨੀ ਤੂੰ ਟੌਰਾਂ ਦੀ ਗੱਲ ਕਰਦੀ, ਸਾਡੇ ਕੋਲ ਮਰਨ ਦਾ ਵੇਲ ਨਹੀਂ, ਨੀ ਤੂੰ ਟੌਰਾਂ ਦੀ ਗੱਲ ਕਰਦੀ, ਸਾਡੇ ਕੋਲ ਮਰਨ ਦਾ ਵੇਲ ਨਹੀਂ। ਜਦ ਇੱਕ ਕੁੜੀ ਨੇ ਕਹਿ ਦਿੱਤਾ ਬਾਬੇ ਨੂੰ ਛੱਡ ਦਿਓ ਜੀਵ ਜਾਨਾ,
ਨੇ ਜਿਹੜੇ ਉਮਰ ਤੋਂ ਪਹਿਲਾਂ ਚਿੱਟੇ ਆਉਂਦੇ ਆ ਪਤਾ ਕਿ ਆਉਂਦੇ ਆਜਾ ਦੱਸਦਾ ਉਦੋਂ ਰੱਬ ਵੀ ਬੈਰੀ ਬਣ ਜਾਂਦਾ ਜਦ ਫਸਲ ਪੱਕਣ ਤੇ ਆਉਂਦੀ ਏ ਉਹਨੂੰ ਗੱਜ ਦਾ ਲਸ਼ਕ ਦਾ ਵੇਖ ਕੇ ਜੱਟ ਦੀ ਜਾਨ ਮੁੱਠੀ ਵਿੱਚ ਆਉਂਦੀ ਏ ਉਦੋਂ ਰੱਬ ਵੀ ਬੈਰੀ ਬਣ ਜਾਂਦਾ ਜਦ ਫਸਲ ਪੱਕਣ ਤੇ ਆਉਂਦੀ ਉਹਨੂੰ ਗੱਜ ਦਾ ਲਸ਼ਕ ਦਾ ਵੇਖ ਕੇ ਜੱਟ ਦੀ ਜਾਨ ਮੁੱਠੀ ਵਿੱਚ ਆਉਂਦੀ ਮੰਡੀਆਂ ਵਿੱਚ ਰੁਲਦੇ ਜੱਟ ਨਾਲ ਸਰਕਾਰ ਵੀ ਰੱਖਦੀ ਮੇਲ ਨਹੀਂ ਪਹਿਲਾਂ ਝੋਨਾ ਲਾਉਂਦੇ ਮਰ ਜਾਂਦੇ ਆ ਫਿਰ ਪਾਲਦੇ ਮਰ ਜਾਂਦੇ ਆ ਫਿਰ ਬਾਈ ਟਾਈਮ ਨਾਲ ਵਿਕਦਾ ਨਹੀਂ ਚਿੱਟੇ ਆਉਣੇ ਆ ਕਾਲੇ ਕਿੱਥੋਂ ਆਣਗੇ ਇਹ ਸਾਡੇ ਪੰਜਾਬ ਦਾ ਦੁਖਾਂਤ ਹੈ ਕਿ ਬੀੜੀਆਂ ਸਿਗਟਾਂ ਨਸ਼ੇ ਪੱਤੇ ਸ਼ਰਾਬਾਂ ਮਰਾਉਣ ਵਾਲੇ ਬੜਾ ਪੈਸੇ ਦਾ ਦੇਣ ਲੈਣ ਆਉਂਦਾ ਜਾਂਦਾ ਪਰ ਪੰਜਾਬ ਦਾ ਅੰਨ ਦਾ ਤੱਕ ਹੁਣ ਬੜਾ ਕਿਸਾਨ ਉਹਦੀ ਡੋਰ ਬਾਬੇ ਦੇ ਹੱਥ ਹੈ ਉਧਰੋਂ ਨਿੰਗੀ ਸਿੱਧਾ ਉਧਰੋਂ ਨਿਗਾਹ ਸਿੱਧੀ ਹੈ ਤਾਂ ਸਮਝੋ ਬੱਲੇ ਬੱਲੇ ਆ ਪਰ ਫਿਰ ਵੀ ਮਾਂ ਦੇ ਪੁੱਤੋਂ ਕੱਟੀ ਜਾਂਦੇ ਹੋ ਪੰਜਾਬ ਦੀ ਕਿਸਾਨੀ ਦੇ ਨਾਂ ਦੀ ਇੱਕ ਦੱਬ ਕੇ ਤਾੜੀ ਮਾਰੋ ਉਹਨਾਂ ਬਾਪੂਆਂ ਦੇ ਨਾਂ ਦੀ ਜਿਨ੍ਹਾਂ ਨੇ ਪਾਲਿਆ ਪੋਸਿਆ ਖੇਤੀ ਕਰਕੇ ਅੱਜ ਚਾਹੇ ਆਪਾਂ ਨਹੀਂ ਕਰਦੇ ਪਰ ਉਹਨਾਂ ਦੇ ਕਰਕੇ ਇੱਥੇ ਖੜੇ ਹਾਂ ਕਿਉਂਕਿ ਜਦੋਂ ਫਸਲ ਪੱਕੀ ਹੁੰਦੀ ਹੈ ਝੋਨਾ ਹੋਵੇ ਕਣਕ ਹੋਵੇ ਅਤੇ ਉਧਰੋਂ ਦਾਹਾਂ ਤੋਂ ਮਾੜੀ ਜਿਹੀ ਲਸ਼ਕੋਰ ਵੱਜਦੀ ਹੈ ਨਾ ਕਾਲਜਾਂ ਮੁੱਠੀ 'ਚ ਆ ਜਾਂਦਾ ਮੇਰੇ ਯਾਦ ਹੈ ਪਿੰਡ ਜਦੋਂ ਬਾਪੂ ਵਰਗੇ ਨੇ ਜਦੋਂ ਕਿਤੇ ਕਣਕ ਪੱਕੀ ਹੋਣੀ ਸੀ ਮਾੜਾ ਜਾ ਕਿਤੇ ਇੱਦਾਂ ਹੋ ਜਾਣਾ ਪਰ ਬਾਪੂ ਦਾ ਜਾਣ ਨਹੀਂ ਕੌਖੀ ਹੁੰਦੀ ਆਪ ਨੂੰ ਫੀਲ ਹੁੰਦਾ ਹੁੰਦਾ ਹਰੇਕ ਬੰਦੇ ਨੂੰ ਕਦੇ ਅੰਦਰ ਜਾਣਾ ਕਦੇ ਬਾਹਰ ਜਾਣਾ ਉਹ ਮੱਚ ਗਿਆ ਗਾਲਾਂ ਹੀ ਕੱਢੀ ਜਾਣੀ ਆ ਕਿਉਂਕਿ ਹੈ ਵੀ ਉਹਦੇ ਸਿਰ ਤੇ ਸਾਰਾ ਕੁਛ ਯਾਰ ਨੀ ਤੂੰ ਦਾੜੀ ਦੀ ਗੱਲ ਕਰਦੀ ਸੱਟ ਕੋਹੜ ਮੰਨਦਾ ਮੇਲ ਨਹੀਂ ਮੰਡੀਆਂ ਵਿੱਚ ਰੁਲਦੇ ਜੱਟ ਨਾਲ ਸਰਕਾਰ ਵੀ ਰੱਖਦੀ ਮੇਲ ਨਹੀਂ ਨੀ ਤੂੰ ਦਾੜੀ ਦੀ ਗੱਲ ਕਰਦੀ ਜੱਟ ਕੋਹੜ ਮੰਨਦਾ ਮੇਲ ਨਹੀਂ ਨੀ ਤੂੰ ਕੌਰਾਂ ਦੀ ਗੱਲ ਕਰਦੀ ਸਾਡੇ ਕੋਹੜ ਮੰਨਦਾ ਮੇਲ ਨਹੀਂ ਦਾੜੀ ਦੀ ਗੱਲ ਕਰਦੀ ਜੱਟ ਕੋਲ ਮਨ ਦਾ ਵੇਲ ਨਹੀਂ ਗੀਤ ਲਾਉਣਾ ਸੀ ਕਿਸੇ ਨੇ ਮੁੰਡੇ ਨੇ ਆਜਾ ਤਾੜੀ ਮਾਰੋ ਬਈ ਗੀਤ ਮੁੰਡਾ ਕਿਉਂਕਿ ਹਰੇਕ ਬੰਦੇ ਦਾ ਮਾਣ ਸਨਮਾਨ ਹੋਣਾ ਚਾਹੀਦਾ ਪਤਾ ਨਹੀਂ ਕਿਹਦੋਂ ਗੁੱਡੀਆਂ ਕਦੋਂ ਕਿੱਥੇ ਚੜਾ ਦੇਣੀ ਦੱਬ ਕੇ ਤਾੜੀ ਮਾਰੋ ਮੁੰਡੇ ਦੇ ਨਾਲ ਦੀ ਗੀਤ ਦੇ ਨਾਲ ਹਾਜ਼ਰੀ ਆ ਮੈਂ ਇੱਥੇ ਹੀ ਅਜੇ ਜਾਣਾ ਨਹੀਂ ਆਜੋ ਬਹੁਤ ਬਹੁਤ ਸ਼ੁਕਰੀਆ ਜੀ ਸਰਪੰਚ ਸਾਹਿਬ ਗੁਰਪ੍ਰੀਤ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਔਰ ਡਿਪਟੀ ਲੋ ਜੀ ਬਾਈ ਦੇ ਨਾਂ 'ਤੇ ਜ਼ੋਰਦਾਰ ਤਾੜੀਆਂ ਵਜਾ ਦਿਓ ਬਾਈ ਇੱਕ ਤੀਸਰਾ ਸਪੇਸ਼ਲ ਕਿੱਦਾਂ ਬਾਈ ਚਟਾਲੀ ਵਾਲਿਆ ਠੀਕ ਹੋ ਆਏ ਹਾਏ ਕਿਉਂ ਦੇ ਬਾਤ ਕਰੋ ਕਿਆ ਬਾਤ ਹੈ ਬਾਈ ਤੁਹਾਡੀ ਮੁੱਛਾਂ 'ਤੇ ਇੱਕ ਗਾਣਾ ਮੇਰਾ ਆ ਰਿਹਾ ਜਿਹਨਾਂ ਦੀਆਂ ਕੁੰਡੀਆਂ ਮੁੱਛਾਂ ਨੇ ਯਾਰ ਬੇਲੀਆਂ ਦਾ ਗਾਣਾ ਬਹੁਤ ਜਲਦੀ ਉਹ ਇੰਟਰਨੈਟ 'ਤੇ ਆਲਰੇਡੀ ਆ ਚੁੱਕਿਆ ਜੀ ਆਡੀਓ ਅਤੇ ਗਾਣੇ ਦਾ ਨਾਮ ਹੈ ਜੀ ਕੈਮ ਵਹਿਮ ਮੇਰੇ ਯਾਰ ਬੇਲੀ ਸਾਰੇ ਕੈਮ ਆ ਤੇਰੀਆਂ ਸਹੇਲੀਆਂ ਨੂੰ ਵਹਿਮ ਆ ਸੋ ਗਾਣਾ ਤੁਹਾਡੀ ਨਜ਼ਰ ਕਰ ਰਿਹਾ ਉਹੀ ਗਾਣਾ ਆਪ ਜੀ ਦੇ ਰੂਬਰੂ ਕਰ ਰਿਹਾ ਸੁਣ ਕੇ ਜ਼ਰਾ ਚੌਪਾਰ ਹੋ ਜਾਏ ਜੋ ਪੰਜਾਬੀਆਂ ਦੀ ਇੱਕ ਚੌਪਾਰ ਹੋ ਜਾਏ ਐਸਾ ਤੀਰ ਵੀ ਨਹੀਂ ਤਲਵਾਰ ਵੀ ਨਹੀਂ ਉਹ ਜਿਗਰਾ ਰੱਬ ਨੇ ਦਿੱਤਾ ਪਹਾੜ ਜਿੱਡਾ ਸਾਨੂੰ ਮਾਣ ਵੀ ਨਹੀਂ ਹੰਕਾਰ ਵੀ ਨਹੀਂ ਜਿਹੜਾ ਬੋਲ ਜ਼ਬਾਨ ਚੋਂ ਕੱਢ ਦਈਏ ਜਿਹੜਾ ਬੋਲ ਜ਼ਬਾਨ ਚੋਂ ਕੱਢ ਦਈਏ ਪੱਥਰ ਤੇ ਲੀਕ ਬਣਾ ਦਈਏ ਉਹ ਗੱਲ ਯਾਰੀ ਦੀ ਹੋਵੇ ਜਾਂ ਦੁਸ਼ਮਣੀ ਦੀ ਉਹ ਜਿੱਥੇ ਲਾਈਏ ਤੋੜ ਨਿਭਾ ਦਈਏ ਭਾਈ ਇਹ ਚੰਗਾ ਲੱਗਿਆ ਖੁੱਲ ਕੇ ਤਾੜੀ ਵਜਾ ਦਿਓ ਆਏ ਹਾਂ ਸ਼ੁਕਰੀਆ ਸੋ ਤੁਹਾਡੇ ਰੂਬਰੂ ਹੈ ਕੇ ਰੱਖਦੇ ਆ ਕੁੰਡੀ ਮੁੱਛ ਚੰਗੇ ਬੰਦੇ ਆਜ ਪੁੱਛ ਉਹ ਵੇਖ ਕੇ ਨੀ ਟੌਰ ਦਿਲਦਾਰਾਂ ਦਾ ਉਹ ਵੱਡੇ ਵੱਡੇ ਬੈਲੀ ਜਾਂਦੇ ਸਹਿਮਿਆ ਮੇਰੇ ਯਾਰ ਬੇਲੀ ਸਾਰੇ ਕੈਮਿਆ ਤੇਰੀਆਂ ਸਹੇਲੀਆਂ ਨੂੰ ਬਹਿਮਿਆ ਮੇਰੇ
ਕੁੜੀਆਂ ਫੜਾਣੀ ਐ ਬਿਮਾਰ ਦੇ ਭੱਲਾ ਦਿੰਦੇ ਚੁੰਨੇ ਵਿੱਚ ਇੱਟ ਨੀ ਅੜ ਜੇ ਗਰਾਰੀ ਜਿੱਥੇ ਸੋਣੀਏ ਦਸਾਂ ਉੱਤੇ ਭਾਰੀ ਪੈਂਦਾ ਇੱਕ ਨੀ ਦਸਾਂ ਉੱਤੇ ਭਾਰੀ ਪੈਂਦਾ ਕੋਕੀਆਂ ਫੜਾਣੀ ਐ ਬਿਮਾਰ ਦੇ ਭੱਲਾ ਦਿੰਦੇ ਚੁੰਨੇ ਵਿੱਚ ਇੱਟ ਨੀ ਅੜ ਜੇ ਗਰਾਰੀ ਜਿੱਥੇ ਸੋਣੀਏ ਦਸਾਂ ਉੱਤੇ ਭਾਰੀ ਪੈਂਦਾ ਇੱਕ ਨੀ ਸ਼ੱਕ ਦੇ ਪਰੌਂਠੇ ਦੇਸੀ ਘਿਓ ਨਾਲ ਸ਼ੱਕ ਦੇ ਪਰੌਂਠੇ ਦੇਸੀ ਘਿਓ ਨਾਲ ਤੁਹਾਡਿਆਂ ਬਰੈਡਾਂ ਉੱਤੇ ਜੈਮ ਆ ਮੇਰੇ ਹਰ ਵੇਲੀ ਸਾਰੇ ਕੈਮ ਆ ਤੇਰੀਆਂ ਸਹੇਲੀਆਂ ਨੂੰ ਕੈਮ ਆ ਮੇਰੇ ਹਰ ਵੇਲੀ ਸਾਰੇ ਕੈਮ ਆ ਤੇਰੀਆਂ ਸਹੇਲੀਆਂ ਨੂੰ ਕੈਮ ਆ ਜਸ਼ਨ ਮਨਾਉਂਦੇ ਆ ਉਹ ਚਲੋ ਕਿਤੇ ਇਕੱਠੇ ਹੋ ਕੇ ਬਹਿੰਦੇ ਆ ਉਹ ਜ਼ਿੰਦਗੀ ਦੇ ਰਹਿੰਦੇ ਆ ਨਜ਼ਾਰੇ ਨੀ ਉਹ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਆ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਆ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਆ ਰਲ ਮਿਲ ਜਸ਼ਨ ਮਨਾਉਂਦੇ ਆ ਉਹ ਚਲੋ ਕਿਤੇ ਇਕੱਠੇ ਹੋ ਕੇ ਬਹਿੰਦੇ ਆ ਜ਼ਿੰਦਗੀ ਦੇ ਰਹਿੰਦੇ ਆ ਨਜ਼ਾਰੇ ਨੀ ਉਹ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਆ ਆਹਾ ਬਹੁਤ ਸਾਰਾ ਮਾਣ ਸਾਡੇ ਅੱਗੇ ਜੀ ਸ਼ੁਕਰੀਆ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਆ ਸੁਰਜੀਤ ਜਿੰਦ ਯਾਰਾਂ ਤੋਂ ਧੋਖੇਬਾਜ਼ੀ ਸਾਡੇ ਲਈ ਤਾਂ ਪੈ ਰਿਹਾ ਮੇਰੇ ਹਰ ਵੇਲੀ ਸਾਰੇ ਕੈਮ ਆ ਤੇਰੀਆਂ ਸਹੇਲੀਆਂ ਨੂੰ ਪੈ ਰਿਹਾ ਮੇਰੇ ਹਰ ਵੇਲੀ ਸਾਰੇ ਕੈਮ ਆ ਤੇਰੀਆਂ ਸਹੇਲੀਆਂ ਨੂੰ ਪੈ ਰਿਹਾ ਮੇਰੇ ਹਰ ਵੇਲੀ ਸਾਰੇ ਕੈਮ ਆ ਤੇਰੀਆਂ ਸਹੇਲੀਆਂ ਨੂੰ ਪੈ ਰਿਹਾ ਜਸ਼ਨ ਮਨਾਉਂਦੇ ਆ ਉਹ ਜਦੋਂ ਕਿਤੇ ਇਕੱਠੇ ਹੋ ਕੇ ਬਹਿੰਦੇ ਆ ਜ਼ਿੰਦਗੀ ਦੇ ਲੈਂਦੇ ਆ ਨਜ਼ਾਰੇ ਨੀ ਉਹ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਆ ਰਲ ਮਿਲ ਜਸ਼ਨ ਮਨਾਉਂਦੇ ਆ ਉਹ ਜਦੋਂ ਕਿਤੇ ਇਕੱਠੇ ਹੋ ਕੇ ਬਹਿੰਦੇ ਆ ਜ਼ਿੰਦਗੀ ਦੇ ਲੈਂਦੇ ਆ ਨਜ਼ਾਰੇ ਨੀ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਆ ਵਾਰੇ ਸੁਰਜੀਤ ਜਿੰਦ ਯਾਰਾਂ ਤੋਂ ਵਾਰੇ ਸੁਰਜੀਤ ਜਿੰਦ ਯਾਰਾਂ ਤੋਂ ਧੋਖੇਬਾਜ਼ੀ ਸਾਡੇ ਲਈ ਤਾਂ ਪੈ ਰਿਹਾ ਮੇਰੇ ਹਰ ਵੇਲੀ ਸਾਰੇ ਕੈਮ ਆ ਤੇਰੀਆਂ ਸਹੇਲੀਆਂ ਨੂੰ ਪੈ ਰਿਹਾ ਚੰਗਾ ਲੱਗਿਆ ਤਾਂ ਤਾੜੀਆਂ ਵਜਾ ਦਿਓ ਬਾਈ ਕੀ ਬਾਤ ਹੈ ਕਿਹਨਾਂ ਦੇ ਯਾਰ ਬੇਲੀ ਕੈਮ ਹੈ ਇੱਕ ਵਾਰੀ ਕੂਕਾ ਮਾਰ ਕੇ ਦਿਖਾ ਦਿਓ ਹਾਂ ਹਾਂ ਥੈਂਕ ਯੂ ਸੋ ਮਚ ਜੀ ਇਹ ਗਾਣਾ ਆਡੀਓ ਤੁਸੀਂ ਡਾਊਨਲੋਡ ਕਰ ਸਕਦੇ ਹੋ ਜੀ ਗੂਗਲ 'ਤੇ ਸਰਚ ਕਰ ਲਿਓ ਕੈਮ ਵਹਿਮ ਗਾਣੇ ਦਾ ਨਾਮ ਕੈਮ ਵਹਿਮ ਹੈ ਅਤੇ ਮੇਰਾ ਨਾਮ ਸੋਨੂੰ ਸੁਰਜੀਤ ਹੈ ਜੀ ਅਤੇ ਪਿੰਡ ਮੇਰਾ ਸਿਆਲਵਾ ਮਾਜਰੀ ਆ ਸੋ ਤੁਹਾਡੇ ਆਪਣੇ ਇਲਾਕੇ ਦੇ ਕਲਾਕਾਰ ਆ ਸੋ ਸਰਪੰਚ ਸਾਹਿਬ ਜੀ ਬਹੁਤ ਬਹੁਤ ਥੈਂਕਸ ਕਰਦੇ ਹਾਂ ਔਰ ਬੱਬੂ ਬਾਈ ਦਾ ਬਹੁਤ ਬਹੁਤ ਥੈਂਕਸ ਸਾਰੇ ਪ੍ਰਬੰਧਕ ਕਮੇਟੀ ਦਾ ਥੈਂਕ ਯੂ ਸੋ ਮਚ ਔਰ ਖਾਸ ਤੌਰ ਤੋਂ ਵੱਡੇ ਭਾਜੀ ਢਿੱਲੋਂ ਸਾਹਿਬ ਦਾ ਬਹੁਤ ਧੰਨਵਾਦ ਤਾੜੀ ਮਾਰੋ ਵੀ ਦੱਬ ਗਏ ਯਾਰ ਵੀ ਨਹੀਂ ਸਾਰੇ ਕੈਮ ਆ ਸੁਰਜੀਤ ਬੜਾ ਸੋਹਣਾ ਗਾਇਆ ਹੁੰਦੇ ਨੇ ਨੈਟ ਜਿਹੜੇ ਸਰਚ ਕਰ ਲਿਆ ਕਰੋ ਹੁਣ ਤਾਂ ਵਿਊ ਜੇ ਵਧਾ ਲਿਆ ਕਰੋ ਆਹੀ ਕੰਮ ਰਹਿ ਗਿਆ ਹੁਣ ਰੀਲਾਂ ਰੂਲਾਂ ਕੈਸਟਾਂ ਕੁਸਟਾਂ ਤਾਂ ਵਿਗੜੋ ਵਿਗੜੋ ਹਟ ਗਈਆਂ ਬਾਈ ਕਲਾਕਾਰਾਂ ਦਾ ਮਾੜਾ ਮੋਟਾ ਖਾੜਾ ਖੁੜਾ ਜਿਹਾ ਲੱਗਦਾ ਹੋਵੇ ਮਾੜਾ ਜਿਹਾ ਫੇਰ ਹੀ ਤੁਹਾਡੇ ਨਾਲ ਰੌਣਕ ਮੇਲਾ ਜਿਹਾ ਰਹਿੰਦਾ ਅੱਗੇ ਤਾਂ ਰੀਲਾਂ ਰੂਲਾਂ ਹੀ ਵਿਕ ਜਾਂਦੀਆਂ
ਹੁੰਦੀਆਂ ਸੀ, ਟਰੱਕ ਭਰ ਭਰ ਕੇ ਜਾਂਦੇ ਹੁੰਦੇ ਸੀ, ਉਦੋਂ ਗੱਲ ਹੋਰ ਹੁੰਦੀ ਸੀ। ਇੱਕ ਗੀਤ ਉਦੋਂ ਦਾ ਉਦੋਂ ਬਣਿਆ ਹੋਇਆ, ਅੱਜ ਤੋਂ 10 ਸਾਲ ਪਹਿਲਾਂ ਦੀ ਗੱਲ, ਜਦੋਂ ਕਿਤੇ ਰੀਲਾਂ ਕੈਸਟਾਂ ਵਿਕਦੀਆਂ ਹੁੰਦੀਆਂ ਸੀ, ਬੰਦਾ ਗਾਣੇ ਭਰਾ ਕੇ ਦਿੰਦਾ ਹੁੰਦਾ, 90 ਮਿੰਟ ਵਾਲੀ, ਕਦੇ 60 ਮਿੰਟ ਵਾਲੀ, ਕਦੇ ਕੋਈ ਕਦੇ ਕੋਈ, ਤੇ ਉੱਤੇ ਫਿਰ ਤੀਰ ਜਾਂ ਦਿਲ ਦਾ ਨਿਸ਼ਾਨ ਜਾਂ ਬਣਾ ਕੇ ਵਿੱਚ ਐਂ ਲਾ ਕੇ, ਤੇ ਟਿਮਕਣੇ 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 ਟਿਮਕਣੇ, ਫਿਰ ਲਿਖਿਆ ਹੁੰਦਾ ਮੇਰੇ ਦਿਲ ਦੇ ਖੂਨ ਦੀ ਮਹਿੰਦੀ, ਅੱਧੇ ਕਿਤਾ ਮੇਰੇ ਵਰਗੇ ਮਾਰ ਕੇ ਕੱਟੇ ਦੀ ਪੂਛ ਤੇ ਬਲੇਟ ਲਿਖ ਕੇ, ਉਹਦੇ ਨਾਲ ਕਾਲੀ ਹੋ ਜਾਂਦੀ ਸੀ ਲੈਟਰ ਜਾਂ ਜੇਬ 'ਚ ਪਾਇਆ ਹੁੰਦਾ ਸੀ, ਅੱਜ ਫੜਾਉਂਦੇ ਆ ਕੱਲ੍ਹ ਨੂੰ ਫੜਾਉਂਦੇ ਆ, ਕਰਦੇ ਕਰਦੇ ਬੇਬੇ ਫੜ ਲੈਂਦੀ ਸੀ ਘਰੇ, ਪਹਿਲੇ ਪਿਆਰ ਕਹਾਣੀ ਬਣਨ ਤੋਂ ਪਹਿਲੇ ਨਿਬੜ ਜਾਂਦੀ ਸੀ। ਅੱਜ ਕੱਲ੍ਹ ਟੈਕਨੀਕ ਚੇਂਜ ਹੋ ਗਈ, ਅੱਜ ਕੱਲ੍ਹ ਵਟਸਐਪ ਫੇਸਬੁੱਕਾਂ 'ਤੇ ਜਲਦੀ ਜਲਦੀ ਰਿਸ਼ਤੇ ਬਣਦੇ ਨੇ, ਜਲਦੀ ਜਲਦੀ ਟੁੱਟਦੇ ਨੇ, ਪਹਿਲਾਂ ਜੁੱਤੀਆਂ ਘਸਾ ਘਸਾ ਬਣਦੇ ਹੁੰਦੇ ਸੀ ਉਹਨਾਂ ਟਾਈਮਾਂ ਦੇ ਵਿੱਚ, ਕਹਿੰਦਾ ਜਿਹੜੀ ਤੂੰ ਮੈਨੂੰ ਰੀਲ ਦੇ ਗਈ ਸੀ ਉਹ 10 ਸਾਲਾਂ ਬਾਅਦ ਦੁਬਾਰੇ ਇਕੱਠੇ ਹੋਏ, ਕਹਿੰਦਾ ਮੈਂ ਉਹਨੂੰ ਸਾਂਭ ਕੇ ਰੱਖਿਆ, ਹੁਣ ਡੈਕ ਬੰਦ ਹੋ ਗਏ, ਰੀਲਾਂ ਬੰਦ ਹੋ ਗਈਆਂ, ਕਹਿੰਦਾ ਮੈਂ ਸਕੀਮ ਲਾਈ ਉਹ ਗਾਣਿਆਂ ਨੂੰ ਚਿੱਪ ਦੇ ਵਿੱਚ ਡਾਊਨਲੋਡ ਕਰਾ ਲਿਆ, ਚਿੱਪ ਕਦੇ ਟਰੈਕਟਰ 'ਚ ਪਾ ਲਈ ਦੀ ਹੈ, ਕਦੇ ਫੋਨ 'ਚ ਪਾ ਲਈ ਦੀ ਹੈ, ਅਤੇ ਕਦੇ ਫਿਰ ਕਾਰ 'ਚ ਲਾ ਲਈ ਦੀ ਹੈ, ਅਤੇ ਬਹਾਨੇ ਨਾਲ ਤੈਨੂੰ ਯਾਦ ਕਰਦਾ ਕੀ ਕਹਿੰਦਾ ਕਰਕੇ ਜਹਾਜ ਤੇ ਸਵਾਰੀਆਂ ਭੁੱਲ ਗਈ ਤਾਂ ਨੀ ਮਿੱਤਰਾਂ ਦਾ ਫੋੜਨੀ ਜਿਹੜੀ ਦੇ ਕਿਸੀ ਦੂਰੀ ਸੈਡ ਕੀਤਾ ਦੀ ਉਹ ਜਿਹੜੀ ਦੇ ਕਿਸੀ ਦੂਰੀ ਸੈਡ ਕੀਤਾ ਦੀ ਨੀ ਜੱਟ ਚਿੱਪ ਚ ਕਰਾਈ ਬੈਠਾ ਰੋੜਨੀ ਕਰਕੇ ਜਹਾਜ ਤੇ ਸਵਾਰੀਆਂ ਭੁੱਲ ਗਈ ਤਾਂ ਨੀ ਮਿੱਤਰਾਂ ਦਾ ਫੋੜਨੀ ਮੇਰਾ ਜਨ ਟੱਕਿਆ ਉਦੋਂ ਪਾਇਆ ਸੀ ਕੜਾਸਾ ਜਿਹੜਾ ਜੱਟ ਨੇ ਉਹ ਵੀ ਪਿਆ ਹਾਲੇ ਮੋਟਰ ਤੇ ਰੱਖਿਆ ਉਹ ਵੀ ਪਿਆ ਹਾਲੇ ਮੋਟਰ ਤੇ ਰੱਖਿਆ ਹੁਣ ਕਰਕੇ ਸਲਾਮ ਨਿੱਤ ਲੰਘੀਏ ਉਹ ਜਿਹੜੀ ਦੇਖ ਸੀ ਦੂਰੀ ਨੇ ਸੈਡ ਕੀਤਾ ਦੀ ਤੂੰ ਕਰਕੇ ਜਹਾਜ ਤੇ ਸਵਾਰੀਆਂ ਭੁੱਲ ਗਈ ਤਾਂ ਨੀ ਮਿੱਤਰਾਂ ਦਾ ਫੋੜਨੀ ਸ਼ੁਕਰੀਆ ਮਿਹਰਬਾਨੀ ਜੱਗੀ ਧਨੋਆ ਸਾਡਾ ਵੀਰ ਬੱਬੂ ਬਾਈ ਹੋਰ ਸਾਰੀ ਪ੍ਰਬੰਧਕ ਟੀਮ ਵੱਲੋਂ ਬਹੁਤ ਸਾਰਾ ਮਾਣ ਆਇਆ ਕਿੰਦਾ ਧਨੋਆ ਜੀ ਔਰ ਸਰਦਾਰ ਜਰਨੈਲ ਸਿੰਘ ਜੀ ਵੱਲੋਂ ਬਹੁਤ ਸਾਰਾ ਮਾਣ ਆਇਆ ਜੀ ਸ਼ੁਕਰੀਆ ਮਿਹਰਬਾਨੀ ਔਰ ਬੜੀ ਵਧੀਆ ਗੱਲ ਹੈ ਕਿ ਤੁਸੀਂ ਫੈਮਲੀਆਂ ਨੂੰ ਨਾਲ ਲੈ ਕੇ ਬੈਠੇ ਹੋ ਪਰਿਵਾਰ ਨੂੰ ਨਾਲ ਲੈ ਕੇ ਬੈਠੇ ਹੋ ਬਹੁਤ ਬਹੁਤ ਸ਼ੁਕਰੀਆ ਬੜੀ ਮਿਹਰਬਾਨੀ ਗੀਤ ਮੈਂ ਨਹੀਂ ਪੀਂਦਾ ਧੱਕੇ ਨਾ ਪਿਆਉਂਦਾ ਆ ਜਾਓ ਸ਼ਰਾਬੀਆਂ ਦੇ ਬਹਾਨੇ ਤੇ ਘਰ ਵਾਲੀਆਂ ਦੇ ਤਾਨੇ ਵਿਆਹ ਨਾ ਕਰਾਉਣ ਦੇ ਬੜੇ ਫਾਇਦੇ ਜਿਹਦਾ ਜਿਹਦਾ ਨਹੀਂ ਹੋਇਆ ਚੰਗੇ ਰਹੋਗੇ ਕਿ ਨਾ ਘਰਵਾਲੀ ਮੰਗੇ ਝਾਂਜਰਾ ਨਾ ਕੋਈ ਨਿਆਣਾ ਕੇਲਾ ਤੇ ਜੱਟ ਪੰਗੇ ਲੈਣ ਨੂੰ ਵੇਲਾ ਜਦੋਂ ਵਿਆਹ ਹੋ ਜਾਂਦਾ ਪੁੱਛਣਗੇ ਚਲ ਲਈ ਜੀ ਕਿੱਥੇ ਗਿਆ ਸੀ ਕਿਉਂ ਗਿਆ ਸੀ ਦੇ ਤੇਰੇ ਦੀ ਲੈ ਤੇਰੇ ਦੀ ਕੱਦ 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 ਕਰਦੀਆਂ ਇੱਕ ਸਾਹ ਦੇ ਵਿੱਚ 100-100 ਮਲ ਪੁੱਜ ਜਾਂਦੀਆਂ ਜਦੋਂ ਨੂੰ ਬੰਦਾ ਸੋਚਦਾ ਕਿ ਮੈਂ ਜਵਾਬ ਦੇਵਾਂ ਇੱਕ ਹੋਰ ਸਵਾਲ ਤਿਆਰ ਹੁੰਦਾ ਫਿਰ ਬੰਦਾ ਕਹਿੰਦਾ ਮਨਾ ਚੁੱਪ ਜੀ ਭਲਾ ਫਿਰ ਨਾਲ ਦੇ ਕਹਿੰਦੇ ਬੰਦਾ ਘਰ ਵਾਲੀ ਤੋਂ ਡਰ ਗਿਆ ਬਾਈ ਜੀ ਅੰਗੇਜਮੈਂਟ ਹੋ ਗਈ ਵਿਆਹ ਹੋ ਗਿਆ ਮੇਰੇ ਕੰਮ ਦਾ ਤਾਂ ਰਿਹਾ ਨਹੀਂ ਖਾੜਾ ਤਾਂ ਇੱਕ ਗਿਆ ਮੇਰਾ ਠੀਕ ਹੈ ਤਾਂ ਜਿਨ੍ਹਾਂ ਦੇ ਹੋਣੇ ਮੁੰਡੇ ਦੀ ਲੋਹੜੀ ਤੇ ਲਾ ਲਾਂਗੇ ਠੀਕ ਹੈ ਓਕੇ ਸ਼ਰਾਬੀਆਂ ਦੇ ਬਹਾਨੇ ਤੇ ਘਰ ਵਾਲੀਆਂ ਦੇ ਤਾਨੇ ਲਓ ਜੀ ਸੁਣ ਕੇ ਦਾ Oh,
ਲੰਬੜਦਾਰਾਂ ਦੇ ਨੀ ਮੰਗਲਵਾਰ ਨੂੰ ਚੰਨ ਗਿਆ ਪਰਲੇ ਸਰਦਾਰਾਂ ਦੇ ਸੋਮਵਾਰ ਨੂੰ ਮੰਗਣਾ ਸੀਗਾ ਲੰਬੜਦਾਰਾਂ ਦੇ ਨੀ ਮੰਗਲਵਾਰ ਨੂੰ ਚੰਨ ਗਿਆ ਪਰਲੇ ਸਰਦਾਰਾਂ ਦੇ ਉਹ ਦਾਰੂ ਦੇ ਨਾਲ ਦਾਰੂ ਦੇ ਨਾਲ ਦਾਰੂ ਦੇ ਨਾਲ ਮਹਿਫਲ ਖੂਬ ਜਚਾਉਂਦੇ ਨੇ ਲੋਕੀ मैं नहीं पींदा धक्के नाल पियांदे ने लोकी छत पनेंचा दे भाई वीरवार नू मुंडा होया सी सरपंचा दे उत्तवार नू पैंदी सी नी छत पनेंचा दे भी वीरवार नू मुंडा होया सी सरपंचा दे ओ जान जान के तेरी सौं तड़पाउंदे ने लोकी मैं नी पींदा ओ मैं नी पींदा धक्के नाल धक्के नाल पियांदे ने लोकी आजा ਸ਼ੁੱਕਰਵਾਰ ਨੂੰ ਬਰਥਡੇ ਪਾਰਟੀ ਸੀ ਨੀ ਹੀਰੇ ਦੀ ਤੇ ਸ਼ਨੀਵਾਰ ਨੂੰ ਰਿਟਾਇਰਮੈਂਟ ਸੀ ਵੱਡੇ ਵੀਰੇ ਦੀ ਉਹ ਸ਼ੁੱਕਰਵਾਰ ਨੂੰ ਬਰਥਡੇ ਪਾਰਟੀ ਸੀ ਨੀ ਹੀਰੇ ਦੀ ਉਹ ਸ਼ਨੀਵਾਰ ਨੂੰ ਰਿਟਾਇਰਮੈਂਟ ਸੀ ਵੱਡੇ ਵੀਰੇ ਦੀ ਉਹ ਐਤਵਾਰ ਨੂੰ ਸੰਡੇ ਦੇ ਦਿਨ ਉਹ ਐਤਵਾਰ ਨੂੰ ਪੀ ਕੇ ਛੁੱਟੀ ਮਨਾਉਂਦੇ ਨੇ ਲੋਕੀ मैं नी पींदा धक्के नाल पियांदे ने लोकी पूरा हत्ता हो गया हो के आटा टल्ली वे मैं नी पींदा धक्के नाल पियांदे ने लोकी पूरा हत्ता हो गया हो के आटा टल्ली वे सोमवार नू मंगणा सी गल पड़दारां दे ओ मंगलवार नू जन गया परले सरदारां दे ओ बुधवार नू पैंदी सी नी छत पनेचां दे ओ वीरवार नू मुंडा होया शुक्रवार नू बर्थडे पार्टी सी नी हीरे दी ओ शनिवार नू रिटायरमेंट सी वड्डे वीरे दी ऐतवार नू पी के छुट्टी मनाउंदे ने लोकी जे किसी की खुशी के मौके से ना पीए बंदा कहता साड़ी खुशी च कुछ नहीं होया इस करके मजबूरी च पीने पैंदी है नहीं भाई जी ऐडा कौड़ा पानी की पीण नू दिल करदा हाय मैं नहीं पींदा धक्के नाल मैं नहीं पींदा धक्के नाल धक्के नाल पियांदे ने लोकी बंदा प्यार ज्यादा करता मैं क्या होता आजा नवा गाना गा के देखिए नवा गीत भगत सिंह वाला
शुक्रिया मेहरबानी जी, बहुत सारा माण सत्कारयोग वीरां वल्लों आया है, शुक्रिया अदा करदे तहे दिल तों धन्नवाद करदे उन्हां सत्कारयोग वीरां दा जिन्हां ने माण बख्शिया, सत्कार बख्शिया। कंदी किंदा धनोआ जी, किंदा धनोआ जी उन्हां वल्लों बहुत सारा माण, और सत्कारयोग जरनैल सिंह जी उन्होंने भी माण सत्कार दे के नवाजिया। गुरमीत सिंह जी सरपंच साहब बब्बू मोहाली चेयरमैन, जग्गी धनोआ जी प्रधान साहब, गोल्डी हुंदल जी मीत प्रधान, लाली टिवाणा जी खजांची साहब, गुरी वड़ैच जी, इन्हों सारे वीर ने माण बख्शिया, धन्यवाद जी, बड़ी मेहरबानी। गीत है सीखने वाला, गीत है बड़ा वधिया गीत है, चंगा मैसेज देने वाला गीत है। चंगे गाने नूं सपोर्ट करिया करो, फिर हौसला बनता दूजे कलाकारां दा भी उदां दे गाने गाइए, क्योंकि साडा कल्चर बड़ा अमीर है, बड़ा विरसा साडा। कल असी गाना शूट करते सी कैन आवर दे विच, ते सवेरे 6 बजे लगे सी, ते मेरे ख्याल च शाम मॉर्निंग दे 3-4 बजे तक शूट कंप्लीट होया। उहदे च वाह वाह बॉडी बूडी बनाई है, तां डंड डुंड मारिया, बाहां तां ही दुखी आंदियां खलियां पईआं होईआं। क्यों पवन सिंह कहता ठीक है, ये मुंडे ने पग बन्नी है मेरे गाने च, बड़िया सोहनिया सोहनिया पगा बनता है, मुछा भी बड़िया सोहनिया रखिया मुंडे ने। कल साड़ी मुछा ते PhD चलती सी उत्थे, जिहड़ा बंदा आया कोई कोई कहता भाई जी ऐ नहीं ऐ करिया करो, कोई कहता ऐ करिया करो, कोई कहता इधरों गेड़ा दया करो, कोई कहता इधरों दया करो, कोई कहता जल लाया करो, कोई कहता ना लाया करो, कोई कहता घ्यो लाया करो, हरेक बंदे दे आपदे आपदे नुक्से आ जिहड़े नूं चंगे लगदे। गीत है हो रख लिया मुछ सरदार मुंडे ने, हो सिख लिया बन दस्तार मुंडे ने, सरदार मुंडे ने सिख लिया बन दस्तार मुंडे ने, वो रख लिया मुझ सरदार मुंडे ने, वो सिख लिया बननी दस्तार मुंडे ने, वखरा है रूप दी पंजाबी किंग दा, वो वखरा है रूप दी पंजाबी किंग दा, वो मुंडा हानी हो गया भगत सिंह दा, मुंडा हानी हो गया भगत सिंह दा, वो मुंडा हानी हो गया भगत सिंह दा, वो मुंडा हानी हो गया भगत सिंह दा। ਕਰੇਜ ਰੱਖਦਾ ਨਸ਼ੇ ਪੱਤੇ ਕੋਲੋਂ ਪਰਹੇਜ ਰੱਖਦਾ, ਉਡੀਲੀ ਜਿੰਮ ਜਾਣ ਦਾ ਕਰੇਜ ਰੱਖਦਾ ਨਸ਼ੇ ਪੱਤੇ ਕੋਲੋਂ ਪਰਹੇਜ ਰੱਖਦਾ, ਕਰਦਾ ਏ ਵਾਦੇ ਪੱਕਾ ਪੂਰਾ ਹਿੰਡਦਾ, ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ, ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ, ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ, ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ। ਪੈਰੀਆਂ ਦੇ ਸਿਰ ਕਹਿੰਦਾ ਦੇਣੇ ਭੱਜ ਪਈ, ਮੋਟੇ ਉੱਤੇ ਰੱਖਣੀ ਸਟੇਨ ਕਰਨ ਪਈ, ਪੈਰੀਆਂ ਦੇ ਸਿਰ ਕਹਿੰਦਾ ਦੇਣੇ ਭੱਜ ਪਈ, ਉਹ ਬਾਰਡਰ ਤੇ ਖੜੂਗਾ ਦੀ ਰਾਖਾ ਹਿੰਦ ਦਾ, ਮੁੰਡਾ ਹਾਣੀ ਹੋ ਗਿਆ, ਉਹ ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ, ਉਹ ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ, ਉਹ ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ, ਉਹ ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ। ਯਾਰ ਰਾਜਗੁਰੂ ਸੁਖਦੇਵ ਵਰਗੇ ਵਸਦੇ ਸਰਾਵਾਂ ਅੰਗਰੇਜ਼ ਵਰਗੇ,
ਉਸ ਦੇ ਸਰਾਵਾਂ ਅੰਗਰੇਜ਼ ਵਾਲੀ ਗਏ ਹੋਇਆ ਸੀ ਸ਼ਹੀਦ ਬਿੱਟੂ ਜਿਹੜੇ ਪਿੰਡ ਦਾ ਹੋਇਆ ਸੀ ਸ਼ਹੀਦ ਬਿੱਟੂ ਜਿਹੜੇ ਪਿੰਡ ਦਾ ਉਹ ਮੁੰਡਾ ਹਾਣੀ ਹੋ ਗਿਆ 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 ਭਗਤ ਸਿੰਘ ਦਾ ਉਹ ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ ਉਹ ਮੁੰਡਾ ਹਾਣੀ ਹੋ ਗਿਆ ਭਗਤ ਸਿੰਘ ਦਾ इनकलाब जिंदाबाद की चंगा लगे था दब के ताड़ी मारे यार बड़ी मेहनत ना गाना गीता है और बांजा दी फरमाइश है 3600 फुट ते पानी दी बारी दोनों गीत इकट्ठे लागे 3600 फुट पहला लगी हां जी पानी दी बारी पहला आओ जी जट कट्टा छानदा पानिया का पुल पूरी